आई एम वेरी डायनामिक बाय नेचर. तो किसी को मैं बोलती थी कि मैं साइकोलॉजिस्ट हूँ, दे यूज्ड टू से ओ पागलों का डॉक्टर है. ओ जो शाम का टाइम है तो ऐसी किन लोतो 4:30 बजे सूरज ग्रुप डाउन. उर्दू में बात करो, पंजाबी नहीं समझती. ओ माय गॉड, नो नो, माय फर्स्ट बॉयफ्रेंड वाज पंजाबी. शाम का टाइम समुंदर वॉच गार्ड डिस्कनेक्टिव. हां नो, वेट कलेक्शन हो जाता है. वेट कलेक्शन तो आपके लिए मैं अच्छी हूँ, सुंदर हूँ, इनके लिए मैं बुरी हो सकती हूँ. नो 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 नो, या आई लव टू डू, आई लव यू टू, आई लव यू टू. अस्सलाम वालेकुम खवातीन हज़रात, मैं हूँ आफ्ताब इकबाल, मेरे साथ हैं शकील साहब और चाचा बूटा. सुनाओ भाई कि मैं बढ़िया हूँ. अल्हम्दुलिल्लाह चाचा, फर्स्ट क्लास से वन. चाचा तेरा क्या हाल है? ओ शुक्र है भाई, लंगी जाती है. रोजे रख रहे हो? आहो रोजे मैनू की है. अच्छा जुगत ना को करे, अगर सिद्ध कह दे क्या हो रख रहे हैं? नहीं हो सकता भी ना रखा मैं रोजे. मैं तेनू पहले भी दसिया सी कि मैं रोजे रखदा हूं. नहीं उस दिन तो तू जुगत कीती सी ना, अज भी करन लग्या सी लेकिन तेनू सूझी कोई नहीं. उस दिन की कीती सी भला जी? तेनू याद होना चाहिए. नहीं तेनू जुगत बजी, तेनू नहीं याद ते मैनू याद हो. तू पल्यों करें तो तेनू याद होए चाचा. ओ पल्यों क्यों करिए, तू तनखा का दी लेना भाई. तेनू वाकई नहीं याद है? शकील साहब आपको याद है इसने क्या कहा था? मुझे नहीं याद आ रहा. मैंने पूछा था रोजे रखते हो तो कहता मैं काफर हूं. हां यस. ले भी बड़ी याद रखी है भाई, लैण मेरी है तो याद इनू है. वाह भाई वाह. आहो तेरी है. आहो तो होर की दी है भाई, एदे ते मलकियत वाला कानून लगता. ओ केड़ा? ओ तू सुनया नहीं कदे? पोजेशन इज 90% ऑफ ओनरशिप. ये तू कित्थों सुनया भाई? ओ तैनू दस्या नहीं, शकील साहब दियां खिदमतां एवें नहीं हो रही. शकील साहब कुछ ज्यादा ही खिदमत कर रहे हैं आप इसकी. ओनू मना कर दे, कह दे ओनू के ना इसकी खिदमत मत करो, ये बड़ा हरामी है, इसने वापस तो नहीं आना. प्लीज थर्ड क्लास बंदों को कुछ ना समझाया करो, ये बड़े बेवफा होते हैं, इनकी खिदमत करना निरा रेते पे मुतरना है. वाह चाचा वाह. चाचा मैं इस तरह क्या कहते, चुक समय इस तरह क्या कहते. और तू कहंदा नहीं, तू सोचदा इदा ही आ. मैंने नहीं कहा चाचा, कभी नहीं कहा और ना कभी इस तरह सोचा है. तू किसी एक्टर बारे नहीं सोचदा? तेरे बारे नहीं सोचदा, होर बथेरिया बारे सोचदा होवांगा. आ देखिया, और जे तू होर बारे सोचदा तू मेरे बारे भी सोचदा ही होएगा. अच्छा मैं सोचना कर ले जेड़ा कुछ करना है. क्यों जी, मनाउणा तो बहुत आसान आ, मारो ना गुस्सा जड़ा हो इन्हां नूं. एक फिल्म सी चाचा, बड़ी जबरदस्त फिल्म, मेरा ख्याल है तू ही उस दिन बैठा सी साडे नाल. केड़ी जी? आसम साहब ने एक फिल्म नहीं डिस्कस कीती सी, अ फ्यू गुड मैन, टॉम क्रूज की फिल्म थी, वो बिल्कुल यही थी. जैक निकलसन को गुस्सा चढ़ा के सारी बात उगलवा लेता है. ओए आहो इदां दा नाल लै ते रहा सी आसम साहब, मैं तां उहदा मुंह ही देख रहा सी भी आ भी इंग्लिश फिल्मां देखदा वा. और निरी कुर्बे क्यामत आ कसमे. चाचा वो एक तो एक अच्छियां फिल्मां देखदा. देखदा हो भी क्यामत इदां ही तां नहीं ना आउणी. नहीं तेरे ख्याल च होर उहनां नूं की देखना चाहीदा? ओनू चाहिदा देखे कल हो ना हो, कभी खुशी कभी गम, बबली और बंटी. ओए ओ इंग्लिश देखी जांदा. अच्छा चाचा भोरी ना जा. ओए अच्छा गल सुन. हाँ जी. मैं नहीं कदी सुनिया भी तू भी किसी अवतारी ते गया होवे. ओ की गल, तेनू बुलाउंदे नहीं? नहीं चाचा मैं जांदा ही नहीं हां. अच्छा ये किद्दां हो सकदा भाई? चाचा इफ्तारी बड़ा प्राइवेट काम है. प्राइवेट कादा भी, की चोरी दियां खजूरां ना करनी हुंदी है? नहीं चाचा बड़े इत्मीनान नाल सुकून नाल बैठ के मैं कर इफ्तारी करना. नहीं ते लोकी इफ्तारियां ते फैरंग कर दे. यार तू कैसा पुठी मत दा आदमी है, उत्थे मिलना पैंदा लोकां नूं. ओए असल दा रौला आ वा, मौत इत्थे पैंदी है. और तेनू पता भी इमरान खान दा भी सब तो वड्डा मसला आ ही सी भी ओह मिलदा नहीं सी लोकां नूं. ऐ गलत है चाचा, इमरान दी ट्रेजेडी ए सी के ओह जिंदगी भर लोकां नूं मिलदा नहीं हुंदा सी, बड़ा रिकलूस. इहनूं कहिंदे ने कि बड़ा एक बैकफुट ते रहन वाला बंदा, वो बहुत ज़्यादा बाहर नहीं निकलता, बहुत ज़्यादा मिलन मिलान वाला, पार्टियाँ जान आन वाला नहीं सी हैगा, वो जो करता सी प्राइवेट करता सी. अच्छा जी. हाँ जी. इदां दे बंदे नूं आदम बाजार नहीं कहंदे? हाँ जी मर्दम बाजार कहंदे ने. नहीं ते तुसी भी मर्दन बाजार हो? नहीं चाचा मैं मर्दम बाजार नहीं, लेकिन मैं बड़ा सिलेक्टिव हाँ, हर एक नूं नहीं मिलता, बहुत कम कम थोड़ा मिलना, लेकिन मर्दम बाजार होंदे करीब करीब हैगा. ते इहदे नाल नुकसान नहीं हुंदा? नहीं चाचा मेरे वर्गियां दा इसलिए नहीं हुंदा कि मैं पॉलिटिक्स करदा नहीं हाँ. इमरान दा इसलिए नुकसान होया कि हैगा मर्दम बाजार सी, शिकार उन्हें सियासत वाला शुरू कर दिता,
ਇਹਦੇ 'ਚ ਲੋਕਾਂ ਨੂੰ ਨਾ ਮਿਲਣਾ ਦੀ ਆਪਸ਼ਨ ਹੀ ਨਹੀਂ ਹੈਗੀ। ਅੱਛਾ ਵਾਸ਼ੇ, ਹਰ ਸੂਰਤ ਮਿਲਣਾ ਪੈਂਦਾ। ਯਾਦ ਹੈ ਨਾ ਜਨਰਲ ਬਾਜਵੇ ਨੇ ਕੀ ਕਿਹਾ ਸੀ? ਹਾਂਜੀ, ਕਿ ਇਹ ਲੋਕਾਂ ਨੂੰ ਹੀ ਨਹੀਂ ਮਿਲਦਾ ਹੁੰਦਾ ਸੀ, ਇਹ ਘਰ 'ਚੋਂ ਹੀ ਨਹੀਂ ਨਿਕਲਦਾ ਹੁੰਦਾ ਸੀ। ਲਾਈਨਾਂ ਲੱਗੀਆਂ ਹੁੰਦੀਆਂ ਸਨ, MNA MPAs ਮਿਲਣ ਆਉਂਦੇ ਸਨ, ਨਹੀਂ ਮਿਲਦਾ ਸੀ। ਉਹ ਨਹੀਂ ਮਿਲਣਾ ਤਾਂ ਚਾਹੀਦਾ ਵਾ, ਇਹ ਤਾਂ ਵੈਸੇ ਜਿਆਦਤੀ ਨਹੀਂ। ਚਾਚਾ ਉਸ ਦੌਰ 'ਚ ਮਿਲਣਾ ਚਾਹੀਦਾ ਸੀ, ਉਹ ਇੱਕ ਆਮ ਸਿਆਸਤਦਾਨ ਸੀ ਔਰ ਵਜ਼ੀਰ ਆਜ਼ਮ ਸੀ, ਲੇਕਿਨ ਹੁਣ ਕੋਈ ਐਸੀ ਗੱਲ ਨਹੀਂ ਹੈਗੀ। ਨਹੀਂ ਤਾਂ ਹੁਣ ਕੀ ਆ? ਹੁਣ ਉਹ ਆਮ ਸਿਆਸਤਦਾਨ ਨਹੀਂ ਰਿਹਾ, ਉਹ ਵਜ਼ੀਰ ਆਜ਼ਮ ਤੋਂ ਉੱਪਰ ਦੀ ਚੀਜ਼ ਬਣ ਚੁੱਕਿਆ। ਹੁਣ ਉਹ ਮਿਲੇ ਨਾ ਮਿਲੇ, ਉਹ ਕੁਰਸੀ ਤੇ ਬਵੇ ਨਾ ਬਵੇ, ਹੁਣ ਉਹ ਹੋਰ ਚੀਜ਼ ਹੋ ਗਿਆ। ਉਹ ਕਿੱਦਾਂ ਹੋ ਗਿਆ ਬਈ? ਬਸ ਕੁਛ ਇਹਨਾਂ ਨੇ ਕਰਤਾ, ਕੁਛ ਉਹ ਆਪ ਹੋ ਗਿਆ। ਕਿਉਂ ਜੀ ਸ਼ਕੀਲ ਸਾਹਿਬ, ਕੀ ਕਹਿੰਦੇ ਹੋ ਤੁਸੀਂ? ਚਾਚਾ, ਸਿਆਸਤਦਾਨ ਨੂੰ ਬਹਰਹਾਲ ਆਵਾਮ ਨਾਲ ਰਾਬਤਾ ਤਾਂ ਰੱਖਣਾ ਚਾਹੀਦਾ ਹੈ। ਇਸ ਬਾਰੇ 'ਚ ਕਾਜ਼ੀ ਹੁਸੈਨ ਅਹਿਮਦ ਦੀ ਲੋਕ ਬੜੀ ਮਿਸਾਲ ਦਿੰਦੇ ਨੇ। ਉਹਨਾਂ ਨੂੰ ਤੁਸੀਂ ਪਹਿਲੀ ਦਫ਼ਾ ਵੀ ਮਿਲਦੇ ਸੀ ਨਾ, ਤਾਂ ਇੰਝ ਲੱਗਦਾ ਸੀ ਜਿਵੇਂ 10 ਸਾਲ ਪੁਰਾਣੀ ਵਾਕਫੀਅਤ ਹੈ। ਫਿਰ ਵੋਟ ਵੀ ਤਾਂ ਉਹਨੂੰ 2,500-3,000 ਹੀ ਪੈਂਦਾ ਸੀ। ਨਹੀਂ, ਵੋਟ ਦੀ ਗੱਲ ਅਲੱਦਾ, ਉਸ ਬੰਦੇ ਦਾ ਅਖਲਾਕ, ਉਹਦਾ ਮਿਲਣਸਾਰ ਹੋਣਾ ਬਹੁਤ ਅੱਛੀ ਕੁਆਲਿਟੀ ਸੀ। ਚਾਚਾ, ਮੇਰਾ ਉਹ ਬੜਾ ਹੀ ਫੇਵਰੇਟ ਪੋਲੀਟੀਸ਼ੀਅਨ ਸੀ। ਜਮਾਤ ਇਸਲਾਮੀ 'ਚ ਮੇਰੀ ਬੜੀਆਂ ਯਾਰੀਆਂ ਨੇ, ਬੜੀਆਂ ਦੋਸਤੀਆਂ। ਅੱਛਾ ਜੀ। ਲੇਕਿਨ ਕਾਜ਼ੀ ਸਾਹਿਬ ਨਾਲ ਜਿੰਨਾ ਮੇਰਾ ਯਾਰਾਨਾ ਸੀ, ਜਿੰਨੀ ਮੇਰੀ ਮੁਹੱਬਤ ਸੀ, ਜਿੰਨੇ ਮੈਨੂੰ ਉਹ ਪਿਆਰੇ ਲੱਗਦੇ ਸਨ, ਸ਼ਾਇਦ ਹੋਰ ਕੋਈ ਨਹੀਂ। ਹਾਲਾਂਕਿ ਜਦੋਂ ਅਸੀਂ ਫਸਟ ਈਅਰ 'ਚ ਗਏ ਸਾਂ, ਸਾਡਾ ਕਾਇਦ ਜਵੇਦ ਹਾਸ਼ਮੀ ਸੀ। ਅੱਛਾ ਜੀ। ਉਹ ਜਾ ਚੁੱਕਿਆ ਸੀ ਪਾਸ ਆਊਟ ਕਰਕੇ, ਬਹੁਤ ਸੀਨੀਅਰ ਸੀ। ਫਿਰ ਲਿਆਕਤ ਬਲੋਚ, ਫਿਰ ਫਰੀਦ ਪਿਰਾਚਾ, ਇਹਨਾਂ ਸਾਰਿਆਂ ਨਾਲ ਹੈ ਬੜਾ ਅੱਛਾ ਇੱਕ ਤਾਲੁਕ ਹੈ। ਲੇਕਿਨ ਕਾਜ਼ੀ ਸਾਹਿਬ ਨਾਲ ਤਾਂ ਗੱਲ ਹੀ ਹੋਰ ਸੀ, ਤਾਂ ਬੜੇ ਪਿਆਰੇ ਆਦਮੀ ਸਨ। ਔਰ ਕਾਜ਼ੀ ਸਾਹਿਬ ਕੇ ਬਾਅਦ ਜੋ ਸਾਹਿਬ ਅਮੀਰ ਬਣੇ, ਉਹ ਇਤਨੇ ਫਰੈਂਡਲੀ ਨਹੀਂ ਥੇ। ਹਾਂਜੀ, ਮੁਨੱਵਰ ਸਾਹਿਬ ਜੀ, ਸ਼ਕੀਲ ਸਾਹਿਬ, ਮੁਝੇ ਇਹ ਵੀ ਬਹੁਤ ਪਸੰਦ ਹੈ, ਇਹ ਜੋ ਕਰਾਚੀ ਵਾਲੇ ਹੈ ਨਾ, ਜਿਨ੍ਹਾਂ ਨੇ ਆਪਣੀ ਸੀਟ ਹੀ ਵਾਪਸ ਕਰ ਦੀ। ਜੀ, ਮੈਂ ਨਹੀਂ ਜਿੱਤਾ, ਤੁਹਾਡੀ ਬੜੀ ਮਿਹਰਬਾਨੀ। ਹਾਫਿਜ਼ ਨਈਮੁਰ ਰਹਿਮਾਨ? ਯੈਸ, ਹੀ ਇਜ਼ ਵੈਰੀ ਗੁੱਡ। ਬਾ ਉਸੂਲ ਤੋਂ ਜ਼ਿਆਦਾਤਰ ਇਹ ਹੋਤੇ ਹੈ, ਆਪਕੋ ਪਤਾ ਹੈ। ਔਰ ਆਪਕੋ ਪਤਾ ਹੈ ਕਿ ਉਨਕੇ ਬੜੇ ਸਟਰੋਂਗ ਚਾਂਸਿਸ ਹੈ ਕਿ ਵੋ ਜਮਾਤ ਕੇ ਅਮੀਰ ਬਣ ਜਾਏ। ਇਹ ਬਹੁਤ ਬੜੀ ਬਦਕਿਸਮਤੀ ਹੋ ਗਈ ਜਮਾਤ ਕੀ, ਅਗਰ ਵੋ ਨਾ ਬਣੇ ਤੋ। ਅੱਛਾ ਜੀ, ਅਫਤਾਰੀ ਵਾਲੀ ਗੱਲ ਤਾਂ ਵਿੱਚ ਹੀ ਰਹਿ ਗਈ। ਚਾਚਾ, ਮੈਂ ਨਹੀਂ ਜਾਂਦਾ, ਮੈਂ ਦੱਸਿਆ ਨਾ, ਕਦੇ ਕਦਾਰ ਬੜੀ ਮਜਬੂਰੀ ਹੋਵੇ ਤੇ ਮੈਂ ਚਲਾ ਜਾਂਦਾ। ਨਹੀਂ, ਮਜਬੂਰੀ ਕੀ ਹੋਈ ਵੀ? ਚਾਚਾ, ਪਿਛਲੇ ਦਿਨ ਇਫਤਖਾਰ ਅਹਿਮਦਾਨੀ ਸਾਡਾ ਦੋਸਤ ਹੈ, ਬੜਾ ਪਿਆਰਾ ਆਦਮੀ, ਉਹ ਜਿਹੜਾ GM ਆ, ਹਾਂਜੀ, ਬਾਹੀ ਅਜਮਾਨ ਪੈਲਸ ਦਾ, ਉਹ ਸਪੈਸ਼ਲ ਬੱਚਿਆਂ ਦਾ ਇੱਕ ਫੰਕਸ਼ਨ ਸੀ ਜਿਹਦੇ 'ਚ ਮੈਨੂੰ ਉਹਨਾਂ ਨੇ ਬੁਲਾਇਆ ਸੀ, ਤੇ ਮੈਂ ਇਸ ਲਈ ਹਾਜ਼ਰੀ ਦਿੱਤੀ ਸੀ। ਉਹ ਜਾਣਾ ਜ਼ਰੂਰੀ ਸੀ, ਵਰਨਾ ਇੰਨੇ ਦੋਸਤਾਂ ਨੇ ਬੁਲਾਇਆ, ਇੰਨੇ ਦੋਸਤਾਂ ਨੇ ਕਿਹਾ, ਬਲਕਿ ਉਸ ਦਿਨ ਮੈਨੂੰ ਸ਼ਕੀਲ ਸਾਹਿਬ ਨੂੰ ਵੀ ਲੈ ਕੇ ਜਾਣਾ ਚਾਹੀਦਾ ਸੀ, ਯਾਦ ਹੀ ਨਹੀਂ ਰਿਹਾ। ਉਹ ਇੱਥੇ ਵੀ ਅਫਤਾਰੀਆਂ ਉੱਦਾਂ ਹੀ ਹੁੰਦੀਆਂ ਜਿੱਦਾਂ ਸਾਡੇ ਵੱਲੇ ਹੁੰਦੀਆਂ? ਇੱਥੇ ਤਾਂ ਚਾਚਾ ਬੜਾ ਇਹਤਮਾਮ ਹੁੰਦਾ, ਬੜਾ ਇਹਤਮਾਮ, ਹਾਂ, ਖੁੱਲ੍ਹਾ, ਹਰ ਚੀਜ਼ ਖੁੱਲ੍ਹੀ। ਔਰ ਰਮਜ਼ਾਨ 'ਚ ਖਿਦਮਤ ਕਰਕੇ ਲੋਕ ਬਹੁਤ ਹੀ ਖੁਸ਼ ਹੁੰਦੇ ਨੇ, ਮਤਲਬ ਇਹਨਾਂ ਨੂੰ ਆਦਤ ਹੈਗੀ ਖਿਦਮਤ ਕਰਨ ਦੀ। ਇਹਨਾਂ ਦਾ ਜਿਸ ਤਰ੍ਹਾਂ ਨਸ਼ਾ ਟੁੱਟਦਾ ਹੈ ਨਾ, ਹਾਂਜੀ, ਕਿ ਕਿਸੇ ਦੀ ਖਿਦਮਤ ਨਹੀਂ ਕੀਤੀ, ਪੂਰਾ ਦਿਨ ਲੰਘ ਗਿਆ, ਰਮਜ਼ਾਨ ਦਾ ਇੱਕ ਰੋਜ਼ਾ ਲੰਘ ਗਿਆ, ਨਾ ਕਿਸੇ ਨੂੰ ਕੁਛ ਖੁਆਇਆ ਪਿਆਇਆ। ਇਹ ਅਜੀਬ ਕਲਚਰ ਹੈ, ਇੱਕ ਥੋੜ੍ਹੀ ਜਿਹੀ ਕਬਾਹਤ ਹੈ, ਉਹ ਹਰ ਪਾਸੇ ਹੈ, ਇੱਥੇ ਜ਼ਰਾ ਜ਼ਿਆਦਾ ਹੈ। ਉਹ ਕੀ ਜੀ? ਖਾਣਾ ਚਾਚਾ ਜ਼ਾਇਆ ਹੁੰਦਾ ਦੇਖਣਾ ਮੈਂ। ਓਹੋ, ਬੜੀ ਜਗ੍ਹਾ 'ਤੇ ਖਾਣਾ ਜਿਹੜਾ ਨਾ, ਕਿਉਂਕਿ ਵਾਫਰ ਪਕਾਉਂਦੇ ਨੇ, ਵਾਫਰ, ਅਤੇ ਔਰ ਫਿਰ ਲੁਟਾਉਂਦੇ ਵੀ ਨੇ, ਕਿ ਜਿਹਨੂੰ ਜ਼ਰੂਰਤ ਹੈ ਜਿੰਨਾ ਚਾਹੀਦਾ ਉਹ ਲੈ ਜਾਵੇ। ਬੱਲੇ ਬੱਲੇ ਬੱਲੇ। ਲੇਕਿਨ ਇਸ ਨਾਲ ਖਾਣੇ ਦਾ ਜ਼ਿਆ ਹੁੰਦਾ, ਇੱਥੋਂ ਫਿਰ ਤਕਲੀਫ ਹੁੰਦੀ ਹੈ। ਆਪਣਾ ਮੁਲਕ ਯਾਦ ਆਉਂਦਾ, ਜਿੱਥੇ ਲੋਕ ਇੱਕ ਇੱਕ ਨਵਾਲੇ ਨੂੰ ਤਰਸ ਰਹੇ ਨੇ। ਹੋਰ ਚੁੱਪੋ, ਤੁਸੀਂ ਚੁੱਪੋ, ਅਸੀਂ ਕਾਹਦੇ ਲਈ ਚੁੱਪੀਏ? ਤੁਹਾਨੂੰ ਸੀ ਬੜਾ ਸ਼ੌਕ। ਉਹ ਮੈਂ ਤਾਂ ਮਰਨ ਵਾਲਾ ਹੋ ਗਿਆ ਸੀ ਜਦੋਂ ਤੇਰੀ ਚਾਚੀ ਨੂੰ ਸਮੁੰਦਰੀ ਲਗਿਆ ਵੋਟ ਪਵਾਉਣ। ਚਾਚਾ, ਮੈਂ ਜਦੋਂ ਕਹਿੰਦਾ ਨਾ ਤੁਸੀਂ, ਇਹਦਾ ਮਤਲਬ ਹੈ ਤੇਰੀ ਕਲਾਸ, ਤੇਰੀ ਕਲਾਸ ਨਹੀਂ ਤੇ ਨਵਾਜ਼ ਸ਼ਰੀਫ ਨੂੰ ਇਲੈਕਟ ਕੀਤਾ ਸੀ ਨਾ ਅੱਜ ਤੋਂ 30 ਸਾਲ ਪਹਿਲੇ, ਉਹ ਤੇ ਅਸੀਂ ਖਮਜਾਜ਼ਾ ਵੀ ਤਾਂ ਭੁਗਤਿਆ ਵਾ। ਬਸ ਇਸ ਤਰ੍ਹਾਂ ਹੀ ਹੁੰਦਾ ਨਾ ਫਿਰ ਚਾਚਾ, ਇਸ ਤਰ੍ਹਾਂ ਹੀ ਹੁੰਦਾ। ਤੇ ਕਿੱਡੀ ਮੁਸ਼ਕਲ ਨਾਲ ਜਾਣ ਛੁੱਟੀ, ਫਿਰ ਫਸ ਗਏ ਅਸੀਂ ਉਦਾਂ ਹੀ। ਨਹੀਂ, ਹੁਣ ਤਾਂ ਨਵਾਜ਼ ਸ਼ਰੀਫ ਵੀ ਵਿਚਾਰਾ ਆਪ ਬੈਕਫੁੱਟ 'ਤੇ ਗਿਆ ਹੋਇਆ। ਚਾਚਾ, ਸਿਆਸਤ ਦੀ ਜਾਨ ਛੱਡ, ਇਸ ਤੋਂ ਜ਼ਿਆਦਾ ਅਹਿਮ ਗੱਲ ਇਹ ਆ ਜਿਹੜਾ ਖਾਣੇ ਦਾ ਜ਼ਿਆ ਹੈ। ਆਹੋ, ਸ਼ਕੀਲ ਸਾਹਿਬ, ਇਹਦੇ 'ਤੇ ਕੋਈ ਰੋਸ਼ਨੀ ਪਾਓ ਨਾ ਜੀ। ਬਹੁਤ ਜ਼ਿਆਦਾ ਖਾਣਾ ਜ਼ਾਇਆ ਹੁੰਦਾ ਹੈ, ਔਰ ਸ਼ਾਦੀਆਂ 'ਤੇ ਆਪਨੇ ਦੇਖਾ ਹੋਗਾ ਕਿ ਲੋਕ ਫੁੱਲ ਪਲੇਟ ਭਰ ਲੈਂਗੇ ਔਰ ਬਾਅਦ ਮੇਂ ਉਨਕੋ ਵੋ ਚੀਜ਼ ਅੱਛੀ ਨਹੀਂ ਲੱਗਤੀ, ਇੱਕ ਤਰਫ ਜਾ ਕੇ ਉਸਕੋ ਫੇਂਕ ਦੇਂਗੇ। ਬਈ, ਆਪ ਥੋੜ੍ਹਾ ਸਾ ਡਾਲ ਲੇ, ਅਗਰ ਵੋ ਚੀਜ਼ ਅੱਛੀ ਲੱਗੇ ਤੋ ਦੁਬਾਰਾ ਲੈ ਲੇ ਉਸਕੋ। ਓਏ, ਉਹ ਪਾਗਲ ਨੇ, ਥੋੜ੍ਹਾ ਸਾ ਡਾਲ ਲੇ, ਮੁੜ ਕੇ ਅਗਲਾ ਦੁਬਾਰਾ ਪਾਉਣ ਜਾਵੇ ਭਾਂਡਾ ਛਾਂ ਛਾਂ ਕਰਦਾ ਹੋਵੇ। ਚਾਚਾ, ਜੇ ਸਾਰੇ ਲੋਕ ਹੀ ਥੋੜ੍ਹਾ ਥੋੜ੍ਹਾ ਪਾਉਣਗੇ ਤਾਂ ਉਹ ਭਾਂਡਾ ਖਾਲੀ ਨਹੀਂ ਹੋਏਗਾ। ਹੁਣ ਪਹਿਲੇ ਸਾਰਿਆਂ ਦੇ ਘਰ ਸਮਝਾਉਣ ਜਾਓ, ਇਕੱਲਾ ਇਕੱਲਾ ਬੰਦਾ ਬਾਹਰ ਕੱਢੋ, ਉਹਨੂੰ ਕਹੋ ਵੀ ਭਾਈ ਥੋੜ੍ਹਾ ਪਾਉਣਾ ਵਾ ਸਾਲਣ, ਤੂੰ ਸਵੇਰੇ ਆਉਣਾ ਵਿਆਹ 'ਤੇ ਕਾਕਾ, ਇਹ ਅੱਛੀ ਗੱਲ ਨਹੀਂ। ਬੰਦੇ ਦਾ ਪੁੱਤ ਬਣ ਕੇ ਖਾਈ ਨਹੀਂ ਤਾਂ ਸਾਰੇ ਭੁੱਖੇ ਮਰਨਗੇ। ਚਾਚਾ, ਤੂੰ ਦੇਖਿਆ ਹੋਣਾ ਕਿ ਦਾਵਤਾਂ 'ਤੇ ਲੋਕ ਇਸ ਤਰ੍ਹਾਂ ਖਾਂਦੇ ਨੇ ਜਿਵੇਂ ਜ਼ਿੰਦਗੀ ਦਾ ਆਖਰੀ ਖਾਣਾ ਹੈ। ਬਈ, ਹੁੰਦਾ ਵੀ ਆਖਰੀ ਆ, ਇਸ ਤੋਂ ਬਾਅਦ ਕੁਛ ਨਹੀਂ ਮਿਲਦਾ ਪੁੱਤ। ਓਏ, ਪਾਕਿਸਤਾਨ ਆ, ਇਹ ਕੋਈ ਯੂਰਪ ਨਹੀਂ। ਚਾਚਾ, ਮੈਂ ਤਾਂ ਇਹ ਵੀ ਵੇਖਿਆ ਕਿ ਚੰਗੇ ਭਲੇ ਪੜ੍ਹੇ ਲਿਖੇ ਲੋਕ
ਕਾਨਫਰੰਸ ਅਟੈਂਡ ਕਰ ਰਹੇ ਹੁੰਦੇ ਨੇ, ਸੈਮੀਨਾਰ ਅਟੈਂਡ ਕਰ ਰਹੇ ਹੁੰਦੇ ਨੇ, ਜਦੋਂ ਖਾਣਾ ਖੁੱਲਦਾ ਹੈ ਨਾ ਉੱਥੇ ਵੀ ਹੜਬੋਂਗੀ ਹੋ ਜਾਂਦੀ ਹੈ। ਇਹ ਪਾਕਿਸਤਾਨ 'ਚ ਹੀ ਹੋਣਾ ਵਾ, ਹੋਰ ਕਿਧਰੇ ਨਹੀਂ ਹੋਣਾ। ਜੀ ਪਾਕਿਸਤਾਨ 'ਚ ਹੀ ਮੈਂ ਦੇਖਿਆ ਹੈ। ਵਾਂ ਤੋਂ ਹੋਣਾ ਬਣਤਾ ਹੈ ਸ਼ਕੀਲ ਸਾਹਿਬ, ਬਣਤਾ ਹੈ। ਹਮਾਰੀ ਗਰੂਮਿੰਗ ਨਹੀਂ ਪ੍ਰੋਪਰ ਹੋਈ। ਖਾਣੇ ਕੋ ਹਮ ਸਮਝਤੇ ਹੈ ਕਿ ਆਖਰੀ ਖਾਣਾ, ਹਮ ਅਸਲ ਮੈਂ ਜ਼ਿੰਦਾ ਰਹਿਣੇ ਕੇ ਲੀਏ ਨਹੀਂ ਖਾਤੇ, ਹਮ ਖਾਣੇ ਕੇ ਲੀਏ ਜ਼ਿੰਦਾ ਰਹਤੇ ਹੈਂ। ਦੈਟ ਇਜ਼ ਸੋ ਅਨਫੋਰਚੁਨੇਟ। ਸਾਡੇ ਤਾਂ ਰੋਟੀ ਤੋਂ ਪਹਿਲੇ ਕਿਤੇ ਖੜਾਕਾ ਆ ਜਾਵੇ ਸਹੀ, ਲੋਕੀ ਪੈ ਜਾਂਦੇ ਹਲਾ ਲਾਲਾ ਕਰਕੇ। ਇਹ ਆਫਤਾਬਿਕ ਗੱਲ ਤਾਂ ਦੱਸ। ਹਾਂਜੀ, ਉਹ ਸ਼ਾਦੀਆਂ ਤੇ ਇੱਕ ਬੰਬ ਚੱਲ ਜਾਂਦਾ ਵਾ ਵੀ ਐਡਾ ਨਫਸਾ ਨਫਸੀ ਦਾ ਬਣ ਜਾਂਦਾ ਸਾਰਾ ਕੁਛ। ਚਾਚਾ ਕੁਛ ਵਾਹੀਆਤੀ ਮੇਜ਼ਬਾਨਾਂ ਦੀ ਵਜ੍ਹਾ ਨਾਲ ਵੀ ਹੁੰਦੀ ਸੀ ਪਹਿਲੇ, ਜਿਹੜੀ ਹੁਣ ਆਹਿਸਤਾ ਆਹਿਸਤਾ ਘਟਦੀ ਜਾ ਰਹੀ ਹੈ। ਉਹ ਕੀ ਜੀ? ਉਹ ਖਾਸ ਪੁਰਾਣਿਆਂ ਦੇ ਆਉਣ ਦਾ ਇੰਤਜ਼ਾਰ ਐਸਾ ਕਰਵਾ ਰਹੇ ਹੁੰਦੇ ਨੇ ਕਿ ਲੋਕ ਭੁੱਖੇ ਮਰਨ ਲੱਗ ਜਾਂਦੇ ਨੇ। ਕੁਛ ਉਹਨਾਂ ਵਿੱਚ ਸ਼ੂਗਰ ਦੇ ਮਰੀਜ਼ ਹੁੰਦੇ ਨੇ, ਸ਼ੂਗਰ ਲੋਅ ਹੋ ਰਹੀ ਹੁੰਦੀ ਹੈ, ਵਿਚਾਰੇ ਘਰੋਂ ਵੀ ਨਹੀਂ ਖਾ ਕੇ ਆਏ ਹੁੰਦੇ। ਉਹ ਕਾਹਲੀ ਖਾਣ, ਉਹਨਾਂ ਨੇ ਆਣ ਕੇ ਉੱਥੇ ਧੱਸਾਂ ਪੱਟਣੀਆਂ ਹੁੰਦੀਆਂ ਅਤੇ ਬਸ ਫਿਰ ਉਹਨਾਂ ਨੇ ਧੱਸਾਂ ਪੱਟਣੀਆਂ ਹੁੰਦੀਆਂ ਨੇ, ਖਾਣਾ ਖੁੱਲ੍ਹ ਨਹੀਂ ਰਿਹਾ ਹੁੰਦਾ। ਬਸ ਫਿਰ ਇੱਧਰੋਂ ਦੇਗਾਂ ਖੁੱਲ੍ਹਦੀਆਂ, ਉੱਧਰੋਂ ਖੁੰਨੇ ਖੁੱਲ੍ਹਦੇ। ਔਰ ਚਾਚਾ, ਇਹ ਜਿਹੜੀ ਚੀਜ਼ਾਂ ਦਾ ਜ਼ਿਆ ਹੈ, ਇਹ ਸਿਰਫ ਖਾਣੇ ਦੀ ਹੱਦ ਤੱਕ ਹੀ ਨਹੀਂ ਹੈਗਾ। ਹਾਂਜੀ, ਔਰ ਰਿਸਕ ਹੈ ਜਿਹੜਾ ਜ਼ਾਇਆ ਕਰਨੇ ਆ, ਔਰ ਸਭ ਤੋਂ ਅਹਿਮ ਰਿਸਕ ਜਿਹੜਾ ਅਸੀਂ ਜ਼ਾਇਆ ਕਰ ਰਹੇ ਹਾਂ ਉਹ ਪਾਣੀ ਹੈ। ਐਗਜੈਕਟਲੀ, ਅਤੇ ਅੰਜਾਮ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਹਾਂਜੀ, ਕੁਛ ਸ਼ਹਿਰੋਂ ਮੈਂ NGOs ਨੇ ਇੱਕ ਇਨੀਸ਼ੀਏਟਿਵ ਲਿਆ ਹੈ ਕਿ ਅਗਰ ਕਿਸੇ ਦਾਵਤ ਮੈਂ ਖਾਣਾ ਬਚ ਜਾਏ ਤਾਂ ਉਹ ਆ ਕੇ ਲੈ ਜਾਂਦੇ ਹਨ ਔਰ ਫਿਰ ਗਰੀਬੋਂ ਮੈਂ ਤਕਸੀਮ ਕਰ ਦਿੰਦੇ ਹਨ। ਹਾਂਜੀ, ਉਹ ਹਲੀਮ ਅਤੇ ਸ਼ਵਾਰਮੇ ਦੇ ਵਿੱਚ ਸੈਕਿੰਡ ਹੈਂਡ ਸਾਲਣ ਹੁੰਦਾ ਵਾ? ਨਹੀਂ ਚਾਚਾ, ਸਾਰੇ ਨਹੀਂ ਕਰਦੇ, ਲੇਕਿਨ ਹੋ ਜਾਂਦਾ, ਵਾਕਈ ਇਸਤੇਮਾਲ ਹੁੰਦਾ। ਲੇਕਿਨ ਜ਼ਾਇਕ ਕਰਨ ਨਾਲੋਂ ਬਹਰਹਾਲ ਫਿਰ ਵੀ ਬਿਹਤਰ ਹੈਗਾ। ਜੀ ਸ਼ਕੀਲ ਸਾਹਿਬ, ਅੱਜ ਕੀ ਖਬਰ ਸੁਣਾਈਏ? ਖਬਰ ਹੈ ਕਿ ਵਾਰਦਾਤ ਸੇ ਪਹਿਲੇ ਯੋਗਾ ਕਰਨ ਵਾਲੇ ਚੋਰ ਕੀ ਵੀਡੀਓ ਵਾਇਰਲ। ਹਾਂਜੀ ਹਾਂਜੀ, ਉਹ ਇੱਕ ਬੇਕਰੀ 'ਚ ਵੜਿਆ ਚੋਰੀ ਕਰਨ। ਅੱਛਾ, ਉਹ ਬੇਕਰੀ ਦੇ ਮੁਲਾਜ਼ਮਾਂ ਨੇ ਸਵੇਰੇ ਆ ਕੇ ਦੇਖਿਆ ਨਾ ਕਿ ਇੱਕ ਅਜੀਬ ਜਿਹਾ ਪੁਰਸਰਾਰ ਜਿਹਾ ਭਾਈਆ ਆਇਆ, ਉਹਨੇ ਆ ਕੇ ਯੋਗਾ ਕਰਨਾ ਸ਼ੁਰੂ ਕਰ ਦਿੱਤਾ ਬੇਕਰੀ 'ਚ। ਹਾਂਜੀ। ਅੱਛਾ, ਉਹ ਬੜਾ ਸੀਰੀਅਸ ਮਾਈਂਡਡ ਬੰਦਾ ਹੈ, ਯੋਗਾ ਕਰ ਰਿਹਾ, ਉਹਨਾਂ ਦਾ ਖਿਆਲ ਸੀ ਕਿ ਮਜ਼ਾਕ ਕਰ ਰਿਹਾ ਕੋਈ। ਅੱਛਾ, ਉਹ ਬਾਅਦ 'ਚ ਉਹ ਚੋਰੀ ਕਰਨ ਲੱਗ ਪਿਆ, ਉਹ ਇਹ ਵੀ ਚੀਜ਼ ਚੁੱਕ ਲਈ, ਉਹ ਵੀ ਚੁੱਕ ਲਈ, ਚੰਗਾ ਭਲਾ ਉਹਨੇ ਹੱਥ ਸਾਫ਼ ਕੀਤਾ, ਡੱਬੇ ਡੁੱਬੇ ਪੈਕ ਕਰਕੇ ਅਤੇ ਗਾਇਬ ਹੋ ਗਿਆ। ਅਤੇ CCTV ਫੁਟੇਜ 'ਚ ਆ ਗਿਆ ਸੀ, ਉੱਥੋਂ ਫਿਰ ਫੜਿਆ ਗਿਆ। ਉਹ ਨਹੀਂ ਤਾਂ ਯੋਗਾ ਕਿਉਂ ਕਰ ਰਿਹਾ ਸੀ ਵੀ? ਬਸ ਸਟਾਈਲ ਹੈਗਾ ਕਿ ਚੋਰੀ ਕਰਨ ਤੋਂ ਪਹਿਲੇ ਮੈਂ ਆਪਣੀ ਐਕਸਰਸਾਈਜ਼ ਜ਼ਰੂਰ ਕਰਨੀ। ਲੈ, ਆਪਣੇ ਵੱਲੋਂ ਆਪਣੇ ਕੰਮ ਨਾਲ ਸਾਫ਼ ਕਰਨ ਡਿਆ ਵੀ, ਐਕਸਰਸਾਈਜ਼ ਮਾਮਾ ਤੈਨੂੰ ਕਰਨ ਦੀ ਕਿਹੜੀ ਲੋੜ, ਛਾਪਰ ਚੁੱਕ ਭੱਜ ਜਾ। ਛਾਪਰ ਨਹੀਂ, ਹੁਣ ਡੱਬੇ ਕਾਫੀ ਭਰੇ ਸਨ। ਲੈ ਵੀ ਸਵੇਰ ਦਾ ਨਾਸ਼ਤਾ ਤਾਂ ਚੁੱਕ ਲਿਆ, ਅੱਗੋਂ ਕਿੱਥੋਂ ਰੋਟੀ ਚੁੱਕੇਗਾ? ਉਹ ਕਾਫੀ ਕੁਛ ਲੈ ਗਿਆ, ਫਿਰ ਬਿਸਤ ਹੋਇਆ, ਜ਼ਲੀਲ ਹੋਇਆ। ਨਹੀਂ ਵੈਸੇ ਉਹਦੇ ਕੋਲ ਕਿਸੇ ਨੇ ਪੁੱਛਿਆ ਨਹੀਂ ਵੀ ਸਾਲਿਆ ਤੂੰ ਕੀ ਸੋਚ ਕੇ ਯੋਗਾ ਕਰ ਰਿਹਾ ਸੀ? ਤੂੰ ਆਪ ਹੀ ਪੁੱਛ ਲੈ ਚਾਚਾ, ਅਸੀਂ ਬੁਲਾਇਆ ਉਹਨੂੰ। ਹਾਂਜੀ, ਅਸਲਾਮ ਅਲੈਕੁਮ। ਵਾਲੇਕੁਮ ਅਸਲਾਮ। ਲੈ ਕਰਨੀਆਂ ਚੋਰੀਆਂ ਤੇ ਸਲਾਮ ਦਵਾ ਕਿਵੇਂ ਕੰਜਰ ਵਧਾਉਣ ਡਿਆ? ਚਾਚਾ ਕਿਆ ਤਕਲੀਫ ਹੈ ਤੇਕੋ? ਓਏ ਆ ਫੇਰ ਉਹੀ ਆ ਚਾਚਾ, ਹੁਣ ਮੈਂ ਤੇਰੇ ਲਈ ਕਿੱਥੋਂ ਲਿਆਵਾਂ? ਉਹ ਸਾਨੂੰ ਇਹੋ ਹੀ ਲੱਭਦਾ ਬਈ। ਚਾਚਾ ਇਹ ਬੜਾ ਟੈਲੈਂਟਡ ਚੋਰ ਆ ਘੁੱਗੀ। ਸਰ ਇਹਨੇ ਤਾਂ ਮੇਰਾ ਨਾਂ ਹੀ ਪੱਕਾ ਕਰ ਦਿੱਤੇ। ਵੈਸੇ ਚਾਚਾ ਤੂੰ ਕਿਉਂ ਇਹਨੂੰ ਚਿੱਟੀ ਘੁੱਗੀ ਕਿਉਂ ਕਹਿੰਦਾ? ਉਹ ਯਾਰ ਇਹਦੀ ਬਿਗ ਲਵਾ ਤੈਨੂੰ ਲੱਗੂਗੀ ਵੀ ਘੁੱਗੀ ਹੀ ਆ। ਅੱਛਾ ਯਾਰ ਤੁਮ ਬਤਾਓ, ਤੁਸੀਂ ਕਿਉਂ ਯੋਗਾ ਕਰਦੇ ਹੋ? ਆਫਤਾਬ ਸਾਹਿਬ ਕਿਆ ਦੱਸਾਂ ਮੈਂ ਤੁਹਾਨੂੰ, ਬੰਦਾ ਡਿਪਰੈਸ਼ਨ 'ਚ ਵਹਿੰਦੇ ਕੋ ਅਸਾਂ ਚੋਰੀ ਸ਼ੌਕ ਨਾਲ ਥੋੜ੍ਹੀ ਕਰਨ ਨੂੰ। ਕਿਆ ਮਤਲਬ ਡਿਪਰੈਸ਼ਨ 'ਚ ਜਾ ਕੇ ਚੋਰੀ ਕਰਦੇ ਹੋ? ਨਹੀਂ ਸਰ, ਡਿਪਰੈਸ਼ਨ ਵੈਸੇ ਹੀ ਹੁੰਦੀ ਹੈ ਗੁਰਬਤ ਦੀ ਵਜ੍ਹਾ ਤੋਂ। ਅੱਛਾ ਰਹਿਤੇ ਕਹਾਂ ਹੋ ਤੁਮ? ਪਿੱਛੋਂ ਤਾਂ ਸਰ ਮੈਂ ਮੈਲਬਰਨ ਦਾ। ਹਾਲਾਂਕਿ ਹੋਣਾ ਤੈਨੂੰ ਮੈਲਸੀ ਦਾ ਚਾਹੀਦਾ ਸੀ। ਅੱਛਾ ਜੀ, ਮੈਲਬਰਨ ਮੈਂ ਰਹਿਤੇ ਹਾਂ। ਨਹੀਂ ਸਰ, ਉੱਥੋਂ ਵੀ ਰਹਿੰਦਾ ਮੈਂ, ਪਰ ਸਿਡਨੀ ਵੀ ਮੇਰਾ ਆਵਣ ਵੰਜਣ ਲੱਗਾ ਰਹਿੰਦੇ। ਉਹ ਬੈਕਰੀ ਦੇ ਵਿੱਚ ਜਦੋਂ ਤੇਰਾ ਆਵਣ ਵੰਜਣ ਸ਼ੁਰੂ ਹੋਇਆ, ਕਿਸੇ ਵੰਜਣ ਦੇ ਬੱਚੇ, ਉੱਥੇ ਤੂੰ ਯੋਗਾ ਸ਼ੁਰੂ ਕਰਤਾ। ਤੈਨੂੰ ਕੋਈ ਨਹੀਂ ਪੁੱਛਣ ਦੱਸਣ ਵਾਲਾ, ਖੱਚ ਦੀ ਖੱਚ। ਚਾਚਾ ਤੈਨੂੰ ਕਿਉਂ ਗੁੱਸਾ ਉਹਦੇ ਤੇ? ਵੀ ਤੂੰ ਉੱਥੋਂ ਕੇਕ ਪੇਸਟਰੀ ਚੁੱਕ, ਤੂੰ ਉੱਥੇ ਲੱਤ ਚੁੱਕ ਲਈ। ਉਹ ਸਰ ਡਸਾਇਆ ਤਾਂ ਹੈ, ਬਸ ਇਵੇਂ ਸ਼ੌਕ ਚੜਵੇਂ ਦੇ ਕਈ ਕਿਵੇਂ ਲੈ, ਪਰ ਮੈਂ ਆਇਂਦਾ ਨਹੀਂ ਕਰਿੰਦਾ ਸੀ। ਆਇਂਦਾ ਕੀ ਨਹੀਂ ਕਰਿੰਦਾ, ਚੋਰੀ ਜਾਂ ਯੋਗਾ? ਖੈਰ ਸੀ, ਚੋਰੀ ਤਾਂ ਮੇਰਾ ਪ੍ਰੋਫੈਸ਼ਨ ਹੈ, ਪਰ ਮੈਂ ਯੋਗਾ ਨਹੀਂ ਕਰਿੰਦਾ। ਦੱਸੋ ਯਾਰ, ਉਹ ਕੈਸਾ ਬਿਸ਼ਰਮ ਬੰਦਾ ਤੂੰ ਹੋਏ, ਆ ਚੋਰੀ ਨੂੰ ਕਹਿ ਰਿਹਾ ਮੇਰਾ ਪ੍ਰੋਫੈਸ਼ਨ। ਇਹ ਤੁਹਾਡੇ ਸਿਆਸਤਦਾਨ ਨਹੀਂ ਆਖਦੇ ਕਿ ਸਿਆਸਤ ਸਾਡਾ ਪ੍ਰੋਫੈਸ਼ਨ ਹੈ? ਅੱਛਾ, ਯੋਗੀ ਵੀ ਆ ਨਾਲ ਫਿਲਾਸਫਰ ਵੀ ਆ ਸਾਲਾ। ਅੱਛਾ ਜੀ, ਅਮਰੀਕਾ ਮੇ ਇੱਕ ਚੋਰ ਖਾਤੂਨ ਥੀ, ਜੋ ਬਾਅਦ ਮੇ ਰਾਹ ਰਾਸਤ ਪੇ ਆ ਗਈ, ਉਸਨੇ ਫਿਰ ਬਹੁਤ ਕਾਮ ਕੀਆ।
ਚੋਰੀ ਦਾ ਚੋਰੀ ਨੂੰ ਰੋਕਣ ਲਈ ਅੱਛਾ ਉਹ ਲੋਕਾਂ ਨੂੰ ਮਸ਼ਵਰੇ ਦਿੰਦੀ ਹੁੰਦੀ ਸੀ ਕਿ ਆਪਣਾ ਪਾਸਵਰਡ ਕਿਸੇ ਨਾਲ ਸ਼ੇਅਰ ਨਾ ਕਰੋ ਆਪਣੇ ਘਰ ਦਾ ਪਾਸਵਰਡ ਔਰ ਆਪਣੇ ਰਾਜ਼ ਜਿਹੜੇ ਨੇ ਉਹ ਸਿਕਿਉਰਿਟੀ ਕੰਪਨੀਜ਼ ਨਾਲ ਸ਼ੇਅਰ ਨਾ ਕਰਿਆ ਕਰੋ ਘਰ ਦੀ ਮੇਨ ਬਾਉਂਡਰੀ ਵਾਲ ਨਾਲ ਕੋਈ ਵੱਡਾ ਦਰਖਤ ਨਹੀਂ ਹੋਣਾ ਚਾਹੀਦਾ ਓਏ ਦਰਖਤਾਂ ਵਾਲਾ ਹਿਸਾਬ ਤਾਂ ਉੱਧਰ ਹੋਊ ਭਾਈ ਆ ਸਾਡੇ ਤਾਂ ਖੰਭੇ ਹੀ ਨਹੀਂ ਜਾਨ ਛੱਡਦੇ ਔਰ ਉਸਨੇ ਇਹ ਵੀ ਕਿਹਾ ਕਿ ਆਪਣੇ CCTV ਕਾ ਕੰਟਰੋਲ ਕੰਪਨੀ ਕੋ ਨਾ ਦੇ ਆਪਣੇ ਪਾਸ ਰੱਖੇ ਫਿਰ ਇਹ ਵੀ ਹੈ ਕਿ ਆਪਣੇ ਪੜੋਸੀਓ ਪਰ ਗੈਰ ਜ਼ਰੂਰੀ ਇਤਮਾਦ ਨਾ ਕਰੇ ਓਏ ਆਹੋ ਭਾਈ ਗਵਾਂਢੀ ਵੀ ਕਦੀ ਕਦੀ ਬਹੁਤ ਮਾੜੀ ਹਰਕਤ ਕਰ ਦਿੰਦੇ ਆ ਓਏ ਮੇਰਾ ਕੁੱਕੜ ਚੋਰ ਨਹੀਂ ਸੀ ਗਵਾਂਢੀ ਹਾਂ ਬੜਾ ਹੀ ਹੱਕ ਸੀ ਚਾਚਾ ਫਿਰ ਹੋਈਗਾ ਉਹ ਨਹੀਂ ਉਹ ਵਾਕਈ ਸੀ ਮੈਂ ਬਰਗਲੈਟੀ ਨਹੀਂ ਕਰ ਰਿਹਾ ਮੈਂ ਸਹੀ ਕਹਿ ਰਿਹਾ ਚਾਚਾ ਇੱਕ ਨੇ ਯੋਗਾ ਕੀਤੀ ਓਏ ਅਸੀਂ ਨਹੀਂ ਕਰਦੇ ਯੋਗੇ ਯੋਗੇ ਤੇ ਚੋਰੀ ਚੁੱਪ ਹੋ ਗਏ ਉਹ ਜੇ ਮੈਂ ਯੋਗਾ ਨਹੀਂ ਕੀਤਾ ਮੈਂ ਚੋਰੀ ਕਰਨੀ ਸੀ ਲਾਜ਼ਮੀ ਥੋੜੀ ਯੋਗਾ ਦੇ ਬਾਅਦ ਹਰ ਬੰਦਾ ਚੋਰੀ ਕਰਦੇ ਅਜੀ ਯਾਰ ਤੁਮ ਬਤਾਓ ਨਾ ਯੋਗਾ ਕਿਉਂ ਕਰਤੇ ਹੋ ਚੋਰੀ ਤਾਂ ਤੁਹਾਡਾ ਪ੍ਰੋਫੈਸ਼ਨ ਹੋ ਗਿਆ ਨਾ ਯੋਗਾ ਖਾਸ ਤੌਰ ਤੇ ਕਿਉਂ ਕਰਤੇ ਹੋ ਸਰ ਹਿੰਦੇ ਨਾਲ ਖੁਦ ਆਗਾਹੀ ਵਿੱਚ ਇਜ਼ਾਫਾ ਹੁੰਦਾ ਹੈ ਕਿਉਂ ਜੀ ਤੁਹਾਨੂੰ ਦੱਸਿਆ ਨਹੀਂ ਸੀ ਵੀ ਸਾਲਾ ਨਾਲ ਫਲਾਸਫਰ ਵੀ ਆ ਉਹ ਚਾਚਾ ਠੀਕ ਕਹਿ ਰਿਹਾ ਕਿ ਇਹਦੇ ਨਾਲ ਖੁਦ ਆ ਗਈ ਹੀ ਹੁੰਦੀ ਹੈ ਬੰਦੇ ਨੂੰ ਆਪਣੇ ਆਪ ਦਾ ਪਤਾ ਲੱਗਦਾ ਲੈ ਵੀ ਕੀ ਲੱਗਦਾ ਪਤਾ ਵੀ ਮੈਂ ਚੋਰ ਹਾਂ ਵੀ ਉਹ ਤੂੰ ਵੈਸੇ ਕਿਸੇ ਕੋਲੋਂ ਪੁੱਛ ਲਾ ਉਹਨੇ ਕਹਿ ਦੇਣਾ ਵੀ ਤੂੰ ਚੋਰ ਹਾਂ ਖੁਦ ਆ ਗਈ ਲੈ ਚਾਚਾ ਤੂੰ ਤਾਂ ਬਕਵਾਸ ਸ਼ੁਰੂ ਕਰ ਰਹੀ ਸੀ ਤੇਰੇ ਤੋਂ ਮੈਂ ਬੜਾ ਤੰਗ ਹਾਂ ਆਫਤਾਬ ਸਾਹਿਬ ਇਹ ਜਦਾਂ ਹੀ ਮੇਰੇ ਕੋਲ ਛੱਡਿਆ ਕਰੋ ਨਾ ਹੀ ਕੋਈ ਛੁੱਟੀ ਦਿੱਤਾ ਕਰੋ ਉਹਦੀਆਂ ਮਲੂਕੜੀਆਂ ਮਲੂਕੜੀਆਂ ਪੇਸਟਰੀਆਂ ਦੀ ਜਾਨ ਕੱਢ ਗਏ ਤੂੰ ਉਹ ਚਾਚਾ ਪੇਸਟਰੀ ਤਾਂ ਮੈਂ ਸਿਰਫ ਚੱਖੀ ਆਈ ਨਹੀਂ ਯਾਰ ਫਿਰ ਵੀ ਦੱਸ ਤਾਂ ਸਹੀ ਵੀ ਯੋਗੇ ਦਾ ਫਾਇਦਾ ਕੀ ਹੁੰਦਾ ਚੋਰੀ ਤੋਂ ਪਹਿਲੇ ਚਾਚਾ ਇਹ ਜਿਹੜਾ ਤਣਾਅ ਹੁੰਦਾ ਨਾ ਤਣਾਅ ਇਹ ਜ਼ਰਾ ਖਤਮ ਥੀ ਵੈਂਦੇ ਉਹ ਸਾਰਾ ਰੌਲਾ ਹੀ ਤਣਾਅ ਦਾ ਵਾ ਜੇ ਤਣਾਅ ਹੀ ਖਤਮ ਹੋ ਗਿਆ ਫੇ ਬੰਦਾ ਕਾਹਦਾ ਰਹਿ ਗਿਆ ਉਹ ਚਾਚਾ ਜਿਹੜਾ ਸਟ੍ਰੈਸ ਹੈ ਉਹਦੀ ਗੱਲ ਕਰ ਰਿਹਾ ਸਟ੍ਰੈਸ ਓਏ ਆਹੋ ਮੈਂ ਵੀ ਸ਼ਰਕਸ ਦੀ ਕਹਿ ਰਿਹਾ ਵਾਂ ਤੈਨੂੰ ਨਹੀਂ ਪਤਾ ਉਹ ਸਟ੍ਰੈਸ ਕਹਿ ਰਿਹਾ ਜਿਸਮ ਦੇ ਵਿੱਚ ਜਿਹੜਾ ਸਟ੍ਰੈਸ ਆਇਆ ਹੁੰਦਾ ਬੰਦਾ ਬਹੁਤ ਜ਼ਿਆਦਾ ਅਸਾਬੀ ਖਿਚਾਓ ਦਾ ਸ਼ਿਕਾਰ ਹੁੰਦਾ ਅੱਛਾ ਇਹ ਉਹਦਾ ਇਲਾਜ ਹੈ ਔਰ ਬਹੁਤ ਅੱਛਾ ਇਲਾਜ ਹੈ ਸੋਹਣਾ ਇਲਾਜ ਲੱਭਿਆ ਬਈ ਤੂੰ ਵੱਲ ਸਹੀ ਯੋਗਾ ਕਰਨ ਨਾਲ ਮੂਡ ਫਰੈਸ਼ ਥੀ ਵੈਂਦੇ ਓਏ ਤੂੰ ਚੋਰੀ ਕਰਨ ਗਿਆ ਕਿ ਸਾਲੀ ਦੇ ਘਰ ਗਿਆ ਤੂੰ ਓਏ ਨਿੰਦਰ ਬੜੀ ਸਕੂਨ ਦੀ ਆਉਂਦੀ ਹੈ ਸਹੀ ਉਹ ਸਾਲਿਆ ਉਹਦੇ ਕੋਲ ਪੁੱਛ ਜਿਹਦੀ ਚੋਰੀ ਹੋਈ ਆ ਉਹ ਤੇਰੀ ਜਾਨ ਨੂੰ ਸਾਰੀ ਸਾਰੀ ਰਾਤ ਰੋਂਦਾ